ਅੱਜ ਹੀ ਡਾਊਟਨੈਟ ਐਪ ਡਾਊਨਲੋਡ ਕਰੋ। ਡਾਊਟਨੈਟ 'ਤੇ ਹੋਣਗੇ ਤੁਹਾਡੇ ਸਾਰੇ 6ਵੀਂ ਤੋਂ 12ਵੀਂ ਕਲਾਸ ਦੇ ਮੈਥ, ਫਿਜ਼ਿਕਸ, ਕੈਮਿਸਟਰੀ ਅਤੇ ਬਾਇਓਲੋਜੀ ਦੇ ਡਾਊਟਸ ਦਾ ਸਫਾਇਆ, ਉਹ ਵੀ ਪੰਜਾਬੀ ਵਿੱਚ। ਬਸ ਆਪਣੇ ਪ੍ਰਸ਼ਨ ਦੀ ਫੋਟੋ ਖਿੱਚੋ, ਉਸਨੂੰ ਕ੍ਰੋਪ ਕਰੋ ਅਤੇ ਤੁਰੰਤ ਵੀਡੀਓ ਸੋਲਿਊਸ਼ਨ ਪਾਓ। ਅਤੇ ਅਜਿਹੇ ਹੀ ਹੋਰ ਵੀਡੀਓ ਦੇਖਣ ਲਈ ਡਾਊਟਨੈਟ ਪੰਜਾਬੀ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ। Hello everyone, some question is that the maximum numbers of equal relations on the set A 1 2 3 are. देखो सब तो पहला equivalence relation जिधर है वो चीज हुंदी की है। equivalence relation मतलब जे साड़ा set जिधर हो reflexive भी होए, साड़ा set symmetric भी होए, फिर साड़ा set transitive भी होए। ਇਹ ਤਿੰਨੋ ਚੀਜ਼ਾਂ ਸਾਡੀ ਸੈਟੀਸਫਾਈ ਹੁੰਦੀ, ਸਾਡਾ ਜਿਹੜਾ ਸੈਟ ਉਹ ਸਾਡਾ ਇਕੁਇਲੈਂਸ ਆ ਜਾਂਦਾ। ਸਾਡੇ ਕੋਲ ਜਿਹੜਾ ਸੈਟ ਕੀ ਬਣਾ 1 2 3, ਇਹ ਸਾਡਾ ਸੈਟ ਕੀ ਬਣਾ। ਸੋ ਰਿਫਲੈਕਸਿਵ ਦਾ ਮਤਲਬ ਸਾਡੇ ਕੋਲ ਏ ਕੋਮਾ ਏ ਹੋਵੇ ਮਤਲਬ ਸੈਟ 'ਚ। ਤੇ ਸਿਮੈਟ੍ਰਿਕ ਮਤਲਬ ਜੇ ਸਾਡੇ ਕੋਲ ਏ ਕੋਮਾ ਬੀ ਗਿਵਨ ਹੈ ਸੈਟ 'ਚ, ਸਾਡੇ ਕੋਲ ਬੀ ਕੋਮਾ ਏ ਵੀ ਹੋਏ। ਤੇ ਟ੍ਰਾਂਜ਼ਿਟਿਵ ਮਤਲਬ ਜੇ ਸਾਡੇ ਕੋਲ ਏ ਕੋਮਾ ਬੀ ਗਿਵਨ ਹੈ, ਠੀਕ ਹੈ, ਤੇ ਬੀ ਕੋਮਾ ਸੀ ਗਿਵਨ ਹੈ, ਤਾਂ ਸਾਡੇ ਕੋਲ ਨੈਸੈਸਰਲੀ ਏ ਕੋਮਾ ਸੀ ਵੀ ਹੋਣਾ ਚਾਹੀਦਾ, ਠੀਕ ਹੈ। ਸੋ ਕੰਡੀਸ਼ਨ ਲਿਖ ਲਈਏ। ਸੋ ਦੇਖੋ ਸਾਡੇ ਕੋਲ ਸੈੱਟ ਜਿਹੜਾ ਆਪਾਂ ਲਿਖਤਾ ਉੱਪਰ 1 2 3 ਹੈ। ਸਭ ਤੋਂ ਪਹਿਲਾਂ ਆਪਾਂ ਹੁਣ ਸੈੱਟ ਬਣਾਵਾਂਗੇ। ਇੱਕ ਸੈੱਟ ਸਾਡਾ ਬਣ ਸਕਦਾ ਇਸ ਤਰੀਕੇ ਦਾ 1 1 2 2 3 3, ਠੀਕ ਹੈ। ਇਹ ਇੱਕ ਸੈੱਟ ਆਪਾਂ ਇਹ ਬਣਾਤਾ। ਇਹ ਆਪਾਂ ਸਭ ਤੋਂ ਛੋਟਾ ਸੈੱਟ ਬਣਾਇਆ ਜਿਹੜਾ ਰਿਫਲੈਕਸਿਵ, ਸਿਮੈਟ੍ਰਿਕ ਤੇ ਟ੍ਰਾਂਜ਼ਿਟਿਵ ਹੋ, ਠੀਕ ਹੈ, ਜਿਹੜੀ ਸੈੱਟ ਸੀ। ਹੁਣ ਸੈਕਿੰਡ ਸੈੱਟ ਜਿਹੜਾ ਸਾਡਾ ਬਣ ਸਕਦਾ ਉਹ ਕੀ ਆਪਾਂ ਲਿਖ ਸਕਦੇ ਹਾਂ R2 ਲਿਖਾਂਗੇ 1 1, ਇਹ 'ਚ ਐਡ ਕਰੀ ਜਾਣਾ 2 2 ਅਤੇ 3 3, ਇੱਕ ਚੀਜ਼ ਇਹ ਹੈ। ਆਪਾਂ ਇੱਕ ਹੋਰ ਜਿਹੜਾ ਦੋ ਕੋਂਬੋ ਕਰ ਲਓ, ਇੱਕ 1 ਅਤੇ 2, ਇਹ ਚੀਜ਼ ਐਡ ਕਰਤਾ, ਠੀਕ ਹੈ, ਅਤੇ 2 ਅਤੇ 1, ਇਹ ਚੀਜ਼ ਐਡ ਕਰਤੀ ਮੈਂ, ਠੀਕ ਹੈ। ਹੁਣ ਇਹ ਦੇਖੋ, ਇਹ ਵੀ ਜਿਹੜਾ ਸੈੱਟ ਸਾਡਾ ਸਿਮੈਟ੍ਰਿਕ ਵੀ ਹੈ, ਟ੍ਰਾਂਜ਼ਿਟਿਵ ਵੀ ਹੈ ਅਤੇ ਰਿਫਲੈਕਸਿਵ ਵੀ ਹੈ, ਠੀਕ ਹੈ, ਇਕੁਇਲੈਂਸ ਹੈ। ਹੁਣ ਆਪਾਂ ਇੱਕ ਨਵਾਂ ਸੈੱਟ ਇੱਕ ਹੋਰ ਬਣਾਉਣਾ, ਆਰਥਿਕ ਬਣਾਉਂਦੇ। ਹੁਣ ਦੇਖੋ ਆਪਾਂ 1 ਅਤੇ 2 ਚੂਜ਼ ਕੀਤਾ, ਇੱਦਾਂ ਸਾਡੇ ਕੋਲ ਇੱਕ ਹੋਰ ਸੈੱਟ ਬਣੂਗਾ ਜਿਹੜਾ ਇਹ ਤਾਂ ਬਾਕੀ ਸਾਰੇ ਟਰਮ ਸੇਮ ਰਹਿਣਗੇ 1 1 2 2 ਅਤੇ 3 3। ਆਪਾਂ ਹੁਣ ਕੀ 1 ਅਤੇ 3 ਯੂਜ਼ ਕਰਦੇ ਹਾਂ, ਸੋ ਉਹਦਾ ਕੀ ਹੋ ਜਾਊਗਾ 1 3 ਅਤੇ 3 1, ਠੀਕ ਹੈ। ਇਹ ਸਾਡਾ ਸੈੱਟ ਇਹ ਬਣੂਗਾ ਜਿਹੜਾ ਇਕੁਇਲੈਂਸ ਹੋ। ਤਾਂ ਸਿਮਿਲਰਲੀ ਆਪਾਂ ਹੁਣ ਕੀ ਟਰਮ ਲੈ ਗਈ ਇੱਕ 3, ਆਪਾਂ 2 ਅਤੇ 3 ਉਹਦੇ ਟਰਮ ਲਿਖਾਂਗੇ ਬਾਕੀ ਇੱਕ ਹੋਰ ਸੈੱਟ। ਸੋ 1 1 2 2 ਅਤੇ 3 3, ਇਹ ਚੀਜ਼ ਹੋ ਗਈ, ਇੱਧਰ 3 ਹੈ। ਤੇ ਆਪਾਂ 1 2 ਚੂਜ਼ ਕੀਤਾ, 1 3 ਚੂਜ਼ ਕੀਤਾ, ਫਿਰ ਸਾਡੀ ਟਰਮ ਕੀ ਰਹਿ ਗਈ 2 ਅਤੇ 3 ਵਾਲੀ ਟਰਮ ਰਹਿ ਗਈ। ਸੋ 2 3 3 2, ਇੱਕ ਚੀਜ਼ ਇਹ ਆਪਾਂ ਲਿਖਤਾ, ਇੱਕ ਇਹ ਸੈੱਟ ਆ ਜਾਊਗਾ ਸਾਡਾ। ਇੱਕ ਸਾਡਾ ਸੈੱਟ ਜਿਹੜਾ ਆਊਗਾ R5, ਉਹ ਇਹ ਆਊਗਾ ਜਿਹ 'ਚ ਜਿਹੜੇ 1 2 3 ਜਿਹੜੇ ਆਪਣੀਆਂ ਟਰਮਸ ਨੇ, ਇਹ ਤਿੰਨੋਂ ਟਰਮਸ ਇੱਕ 'ਚ ਹੀ ਆ ਜਾਣਗੇ। ਸੋ ਕੀ ਆਊਗਾ 1 1 2 2 3 3, ਹੋਰ ਕੀ ਆਊਗਾ 1 2 2 1 ਕੋਮਾ 2 3 ਅਤੇ 3 2, ਹੋਰ ਕੀ ਹੋਊਗਾ ਕੋਮਾ, ਇੱਧਰ ਮੈਂ ਥੱਲੇ ਲਿਖ ਦਿਆਂਗਾ 1 3 ਅਤੇ 3 1, ਇਹ ਸੈੱਟ ਆਊਗਾ। ਸੋ ਇਹ ਸਾਡੇ ਬਣੇਗੇ, ਇਸ ਤੋਂ ਇਲਾਵਾ ਸਾਡੇ ਕੋਈ ਹੋਰ ਸੈੱਟ ਬਣੂਗਾ ਹੀ ਨਹੀਂ ਜਿਹੜਾ ਇਕੁਇਲੈਂਸ ਹੋ। ਸੋ ਸਾਡੇ ਉਹਨੇ ਪੁੱਛਿਆ ਨੰਬਰ ਆਫ ਸੈੱਟਸ ਕਿੰਨੇ ਪੋਸੀਬਲ, ਸੋ ਨੰਬਰ ਆਫ ਸੈੱਟ ਸਾਡੇ ਪੋਸੀਬਲ 5, ਇਹ ਸਾਡਾ ਆਂਸਰ ਹੋ ਗਿਆ। ਥੈਂਕ ਯੂ।